शर्मा आशू हुशियारपुर तो। सब तो पहला तो जनगाथा न्यूज़ वाले का बहुत बहुत शुक्रिया जो कि आज साढ़े विच आए ने। जेड़ा आज मैं अपने हुशियारपुर शहर बारे दसना भी चाहूँगा। हुशियारपुर शहर साडा संतां दी नगरी जो कि हिमाचल दे लागे साडा शहर बसया, बड़ा ही शांत। परमात्मा करे कि साडा हुशियारपुर बिल्कुल चढ़दी कला च रहे आने वाले टाइम दे विच। और मेरी सारे अगे पूरे हुशियारपुर शहर वासियों अगे एक बहुत ज़्यादा बेनती है जो कि साढ़े अज जो कि अज के समीकरण चल रहे ने पूरे दुनिया के कोरोना लैके कि जो सरकार पंजाब सरकार की गाइडलाइनस है वो अकॉर्डिंग सानू प्रॉपर मास्क वैक्सीनेशन करवा के रखनी चाहिए है। जे प्रॉपर वैक्सीनेशन करवावे पूरा हुशियारपुर साडा तो बड़ा तंदुरुस्त शहर साडा गिने जाएगा वै, क्योंकि हुशियारपुर के सब तो ज़्यादा एजुकेटेड लोग साडे हुशियारपुर जी गिने जाते पूरे। इस चीज़ को देखते हुए मेरी सारे हुशियारपुर वासियों को प्लीज़ रिक्वेस्ट है कि वैक्सीनेशन करवाण ते नाले अपना प्रॉपर मास्क पहनते ध्यान रख। मैं मीना कुमारी शर्मा वार्ड नंबर 5 की काउंसलर बोल रही हूँ। और मैं जन्म तो ही इस हुशियारपुर के रह रही हूँ। मेरे हुशियारपुर शहर में संतां दी नगरी कहा जाता है, जिसनों इसनों मिनी काशी देवी नाम के नाम जाने जाता है। यह शहर शिवालिक दी घाटियां दे विच बसिया हुआ शहर है, इस कारण ही वातावरण इसका साफ सुथरा है। मैं सारियां नूं अपील करती हाँ कि करोना काल दौरान भयानक बीमारी का सामना करने लई सरकार दी हदायतों के मुताबक गाइडलाइन के मुताबक उन्हां दी पालना करो, जिसके कारण इस बीमारी का सामना किया जाए। मैं ये कामना करती हाँ कि मेरा वार्ड मेरा शहर सब चढ़दी कला च रहे और तंदुरुस्त रहे। नमस्कार जी, मैं डॉक्टर अशोक सुमन MD मेडिसन JP हॉस्पिटल हुशियारपुर तो हाँ जी। तो असी ये अपना हॉस्पिटल 6 महीने पहला ही शुरू किया है जनवरी दे विच। तो मैं बेसिकली हुशियारपुर तो ही बिलोंग करता हाँ। तो हुशियारपुर जिस तरह तुसी सारे जानते ही हो एक सिटी ऑफ सेंट्स है, इत्थे बड़े सारे संतां दे चरण इत्थों पै चुके हैं। श्री गुरु गोबिंद सिंह जी इत्थे एक बारी आए सी, जिहड़े भी श्रद्धालु इत्थों चिंतपुर्नी या ज्वाला जी साहब या हिमाचल च भी जाना चाह जांदे आ वो हुशियारपुर दे विचों दी होके लंघदे आ। होले महल्ले दा तुहानूं सारयां नूं पता है जी, जिहड़ा श्री आनंदपुर साहिब हुंदा मेला बहुत वड्डा मेला हुंदा, उत्थों सारे श्रद्धालु इत्थों हुशियारपुर दे विच दी होके लंघदे आ। बड़ा शांतमई पीसफुल शहर है हुशियारपुर। ये दुआबा एक्चुअली पूरा ही बहुत ग्रीन बेल्ट है, इत्थे रह के इत्थे आ के दिल नूं शांति मिलती है, सुकून मिलता। तो हुण अपने हस्पताल वाले बारे गल करते हाँ। असी हस्पताल अपना यह 6 महीने पहला जनवरी दे विच शुरू किया। इस तो पहला मैं 2010 तो लैके 2020 तक सेंट जोसफ हॉस्पिटल जो चंडीगढ़ रोड पर है उत्थे जॉब की है। उत्थे असी सारे मरीजों का ही इलाज करते सी, खास करके हॉस्पिटल स्नेक बाइट के ट्रीटमेंट वास्ते मशहूर है। दूरों दूरों लोग हिमाचल तो आसे पासे जिन्हें भी स्नेक बाइट के पेशेंट आ सारे उत्थे आते थे। तो उत्थे एमरजेंसी भी असी सारी डील की, उस तो अलावा मेडिसिन के होर सारे मरीज सारिया एमरजेंसी असी उत्थे देखिया। इसी काम नूं हुण अगे वधाउंदे हुए असी इत्थे अपने हॉस्पिटल के भी सारा कुछ यही कर रहे हैं। जिन्हें भी मेडिसिन की एमरजेंसीज है सारिया बीमारियों के मेडिसिन के मरीज
ਜਿਵੇਂ ਕਿ ਹਾਰਟ ਦੀਆਂ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਸਾਹ ਦੀਆਂ ਬਿਮਾਰੀਆਂ, ਲਿਵਰ ਦੀਆਂ ਬਿਮਾਰੀਆਂ, ਪੇਟ ਦੀ ਖਰਾਬੀ, ਜੋੜਾਂ ਦੇ ਦਰਦਾਂ ਦੀਆਂ, ਉਹ ਸਾਰੇ ਅਸੀਂ ਇੱਥੇ ਇਲਾਜ ਕਰ ਰਹੇ ਹਾਂ। ਐਮਰਜੈਂਸੀ ਸਾਡੇ ਕੋਲ ਇੱਥੇ JP ਹੋਸਪਿਟਲ ਦੇ ਵਿੱਚ 24 ਘੰਟੇ ਹੈ, ਅਤੇ ਸਾਡੇ ਕੋਲ ਵੈਂਟੀਲੇਟਰ ਵੀ ਹੈ, ਅਤੇ ਅਸੀਂ 8 ਜੁਲਾਈ ਨੂੰ ਇੱਕ ਫ੍ਰੀ ਮੈਡੀਕਲ ਕੈਂਪ ਵੀ ਔਰਗਨਾਈਜ਼ ਕੀਤਾ ਹੈ। ਉਸ ਵਿੱਚ ਅਸੀਂ ਮੈਡੀਸਨ ਤੋਂ ਦੇ ਮਰੀਜ਼ਾਂ ਤੋਂ ਇਲਾਵਾ ਸਰਜਰੀ ਦੇ ਪੇਸ਼ੈਂਟ ਵੀ ਦੇਖਾਂਗੇ। ਸਰਜਰੀ ਦੇ ਵਿੱਚ ਖਾਸ ਕਰਕੇ ਅਸੀਂ ਲੇਜ਼ਰ ਦੇ ਸਾਡੇ ਕੋਲ ਡਾਕਟਰ ਨੇ, ਡਾਕਟਰ ਪਰਮਜੀਤ ਮਾਹੀ, ਲੇਜ਼ਰ ਅਤੇ ਲੈਪਰੋਸਕੋਪੀ ਸਰਜਨ ਹੈ। ਉਹਨਾਂ ਦੇ ਕੋਲ ਪ੍ਰੋਕਟੋਲੋਜੀ ਲੇਜ਼ਰ ਹੈ, ਜੋ ਕਿ ਪੰਜਾਬ ਦੇ ਵਿੱਚ 1-2 ਜਗ੍ਹਾ ਹੀ ਹੈ ਪ੍ਰੋਕਟੋਲੋਜੀ ਲੇਜ਼ਰ। ਅਤੇ ਉਸ ਨਾਲ ਅਸੀਂ ਬਵਾਸੀਰ ਅਤੇ ਫਿਸ਼ਚੁਲਾ, ਫਿਸ਼ਰ, ਵੈਰੀਕੋਜ਼ ਵੇਨ, ਜਿਵੇਂ ਲੱਤਾਂ ਦੀਆਂ ਨਾੜਾਂ ਫੁੱਲੀਆਂ ਹੁੰਦੀਆਂ, ਉਹਨਾਂ ਚੀਜ਼ਾਂ ਦਾ ਇਲਾਜ ਹੁੰਦਾ। ਉਸ ਨਾਲ ਬਹੁਤ ਹੀ ਇਫੈਕਟਿਵ ਚੀਜ਼ ਹੈ, ਉਹਦੇ ਵਿੱਚ ਦੁਬਾਰਾ ਇਹ ਹੋਣ ਦੇ ਚਾਂਸ ਨਹੀਂ ਹੁੰਦੇ, ਦਰਦ ਘੱਟ ਹੁੰਦੀ ਹੈ, ਖੂਨ ਵੀ ਘੱਟ ਵਗਦਾ, ਲੋਕਾਂ ਨੂੰ ਕਾਫੀ ਸਹੂਲੀਅਤ ਹੈ। ਅਤੇ ਮੇਰੀ ਸਭ ਨੂੰ ਬੇਨਤੀ ਹੈ ਕਿ 8 ਜੁਲਾਈ ਦਿਨ ਵੀਰਵਾਰ ਇੱਥੇ ਹੋਸਪਿਟਲ ਦੇ ਵਿੱਚ, JP ਹੋਸਪਿਟਲ ਦੇ ਵਿੱਚ ਪਹੁੰਚ ਕੇ ਆਪਣਾ ਫ੍ਰੀ ਚੈੱਕਅਪ ਕਰਾਓ। ਉਸ ਦਿਨ ਦਵਾਈਆਂ ਫ੍ਰੀ ਮਿਲਣਗੀਆਂ, ਅਤੇ ਪਰਚੀ ਫੀਸ ਕੋਈ ਨਹੀਂ ਹੈ ਜੀ। ਟੈਸਟ ਜੋ ਹੋਇਆ ਲੈਬੋਰਟਰੀ ਦੇ, ਉਸ ਦੇ ਵਿੱਚ 50% ਡਿਸਕਾਊਂਟ ਹੋਏਗਾ, ਸ਼ੂਗਰ ਚੈੱਕਅਪ ਫ੍ਰੀ ਹੋਏਗਾ। ਅਤੇ ਹੁਸ਼ਿਆਰਪੁਰ ਦੇ ਜੋ ਹੈ ਨਿਵਾਸੀਆਂ ਨੂੰ, ਉਹਨਾਂ ਨੂੰ ਮੇਰੀ ਇੱਕ ਵਿਸ਼ ਹੈ, ਉਹਨਾਂ ਵਾਸਤੇ ਮੇਰੀ ਇਹ ਦੁਆ ਹੈ ਕਿ ਉਹ ਆਪਣਾ ਬਚਾਅ ਰੱਖਣ, ਖਾਸ ਕਰਕੇ ਕਰੋਨਾ ਦਾ ਪੀਰੀਅਡ ਚੱਲ ਰਿਹਾ ਹੈ, ਅਤੇ ਉਹ ਆਪਣੇ ਆਪ ਨੂੰ ਸੈਨੀਟਾਈਜ਼ ਰੱਖਣ, ਸੋਸ਼ਲ ਡਿਸਟੈਂਸਿੰਗ ਦਾ ਪਾਲਣ ਕਰੋ, ਅਤੇ ਸਾਫ਼ ਸੁਥਰਾ ਖਾਣਾ ਖਾਓ, ਅਤੇ ਆਪਣੀ ਸਿਹਤ ਦਾ ਖਿਆਲ ਰੱਖੋ। ਥੈਂਕ ਯੂ। ਮੈਂ ਬਲਵਿੰਦਰ ਕੌਰ, MC ਵਾਰਡ ਨੰਬਰ 25 ਹੁਸ਼ਿਆਰਪੁਰ ਤੋਂ। ਅੱਜ ਕੁਛ ਗੱਲਾਂ ਮੇਰੇ ਸ਼ਹਿਰ ਦੀਆਂ ਦੇ ਅਨੁਸਾਰ ਅੱਜ ਤੁਹਾਡੇ ਰੂਬਰੂ ਹੋ ਰਹੀਆਂ, ਜਿਸ ਵਿੱਚ ਮੈਂ ਆਪਣੇ ਹੁਸ਼ਿਆਰਪੁਰ ਦੇ ਬਾਰੇ ਵਿੱਚ ਕੁਝ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ ਕਿ ਸਾਡਾ ਹੁਸ਼ਿਆਰਪੁਰ ਜਿਹੜਾ ਇੱਕ ਜ਼ਿਲ੍ਹਾ ਹੈਗਾ ਸਾਡਾ, ਬਹੁਤ ਹੀ ਸਭ ਜ਼ਿਲ੍ਹਿਆਂ ਦੇ ਵਿੱਚੋਂ ਸਿੱਖਿਆ ਦੇ ਪੱਧਰ ਦੇ ਉੱਤੇ ਸਭ ਤੋਂ ਵੱਧ ਜਿਹੜਾ ਹੈਗਾ ਬੁਲੰਦੀਆਂ ਦੇ ਉੱਤੇ ਹੈਗਾ ਆ। ਮੈਨੂੰ ਪੂਰਾ ਮਾਣ ਹੈ ਕਿ ਮੇਰਾ ਇੱਥੋਂ ਦੀ ਜਿਹੜੀ ਵਸਨੀਕ ਹਾਂ, ਮੈਂ ਜੰਮਪਲ ਵੀ ਇੱਥੋਂ ਹੁਸ਼ਿਆਰਪੁਰ ਦੀ ਹੀ ਹਾਂ, ਅਤੇ ਮੇਰੇ ਜਿਹੜੇ ਇਨਲੋਜ਼ ਵੀ ਹੈਗੇ ਆ, ਅੱਜ ਮੈਂ ਜਿੱਥੋਂ ਦੀ ਪੱਕੀ ਰਹਿਸ਼ੀ ਹਾਂ, ਇਹ ਵੀ ਹੁਸ਼ਿਆਰਪੁਰ ਦੀ ਹਾਂ। ਹੁਸ਼ਿਆਰਪੁਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿਹਦੇ ਵਿੱਚ ਮੈਂ ਸਮਝਦੀ ਹਾਂ ਕਿ ਦੁਆਬੇ ਦੇ ਵਿੱਚ ਹੋਣ ਕਾਰਨ ਇਹ ਏਰੀਆ, ਸਾਡੇ ਜੋ ਇੱਥੇ ਦੇ ਮੇਰੇ ਭੈਣ ਭਰਾ, ਮੇਰੇ ਸਾਥੀ, ਸਾਡੇ ਇੱਥੋਂ ਦੇ ਲੋਕ ਨੇ ਬੜੇ ਹੀ ਮਿਲਣਸਾਰ, ਬੜੇ ਹੀ ਪਿਆਰ ਵਾਲੇ, ਅਤੇ ਪੜ੍ਹੇ ਲਿਖੇ, ਸਮਝਦਾਰ, ਸੂਝਵਾਨ ਹਨ। ਬਹੁਤ ਹੀ ਐਸੀਆਂ ਉੱਘੀਆਂ ਸ਼ਖਸੀਅਤਾਂ ਹਨ ਜਿਹੜੀਆਂ ਸਾਡੇ ਹੁਸ਼ਿਆਰਪੁਰ ਦੇ ਵਿੱਚੋਂ ਉੱਠ ਕੇ ਬਹੁਤ ਵੱਡੇ ਪੱਧਰ ਤੱਕ ਸਮਾਜ ਦੇ ਵਿੱਚ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਉਹਨਾਂ ਨੇ। ਅੱਜ ਸਾਡਾ ਜੋ ਸਾਡਾ ਸਮਾਜ ਹੈ, ਸਾਡਾ ਦੇਸ਼ ਹੈ, ਉਹਦੇ ਵਿੱਚ ਸਾਡਾ ਜਿਹੜਾ ਹੁਸ਼ਿਆਰਪੁਰ ਦਾ ਨਾਮ ਹੈ, ਵੱਧ ਪੜ੍ਹੇ ਲਿਖੇ ਹੋਣ ਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਆ ਉਹ ਸਭ ਤੋਂ ਉੱਤੇ ਆ, ਅਤੇ ਮਾਣ ਜਿਹੜਾ ਆ ਸਾਨੂੰ ਉਸ ਚੀਜ਼ ਦਾ ਵੀ ਬਹੁਤ ਗਰਵ ਹੈ ਸਾਨੂੰ ਇਸ ਚੀਜ਼ ਦੇ ਉੱਤੇ। ਬਾਕੀ ਅਸੀਂ ਅਗਰ ਲਾਈਏ ਗੱਲ ਸਿਹਤ ਸੇਵਾਵਾਂ ਪੱਖੋਂ ਲਾਈਏ, ਤਾਂ ਇਹਦੇ ਵਿੱਚ ਵੀ ਅਸੀਂ ਮਤਲਬ ਕਾਫੀ ਅੱਗੇ ਹੈਗੇ ਹਾਂ। ਅੱਜ ਜੋ ਦੌਰ ਚੱਲ ਰਿਹਾ ਆ ਕਰੋਨਾ ਦਾ, ਅਗਰ ਤੁਸੀਂ ਦੇਖਿਓ ਕਰੋਨਾ ਦੇ ਦੌਰ ਦੇ ਵਿੱਚ ਵੀ ਅਗਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਪਿਛਲੇ ਸਮੇਂ ਤੋਂ, ਪਿਛਲੇ ਸਾਲ ਦੇ ਉੱਤੋਂ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਸਾਡੇ ਸ਼ਹਿਰ ਵਾਸੀਆਂ ਨੇ, ਬਹੁਤ ਹੀ ਵੱਡੀਆਂ ਅੱਛੀਆਂ ਅੱਛੀਆਂ ਸੰਸਥਾਵਾਂ ਨੇ, ਪੋਲੀਟੀਕਲ ਤੌਰ 'ਤੇ ਵੀ ਯਾਨੀ ਕਿ ਸਾਡੇ ਇੱਥੇ ਇੰਨੀਆਂ ਵੱਧ ਸੁਵਿਧਾਵਾਂ ਸਾਡੇ ਸ਼ਹਿਰ ਵਾਸੀਆਂ ਦਿੱਤੀਆਂ, ਮੈਂ ਲੱਗਦੀ ਹਾਂ ਕਿ ਸ਼ਾਇਦ ਬਹੁਤ ਹੀ ਘੱਟ ਕਿਸੇ ਹੋਰ ਡਿਸਟ੍ਰਿਕਟ ਦੇ ਵਿੱਚ ਮੈਨੂੰ ਇਹ ਸੁਣਨ ਨੂੰ ਮਿਲੀਆਂ ਆ। ਅਤੇ ਮੇਰਾ ਇੱਕ ਸੁਪਨਾ ਹੈ, ਇੱਕ ਵਾਰਡ ਨੰਬਰ 25 ਦੀ ਕੌਂਸਲਰ ਹੋਣ ਦੇ ਨਾਤੇ, ਕਿ ਮੈਂ ਆਪਣੇ ਵਾਰਡ ਦੇ ਵਿੱਚ ਆਪਣੇ ਏਰੀਏ ਨੂੰ, ਮੈਂ ਚਾਹੁੰਦੀ ਹਾਂ ਕਿ ਮੇਰਾ ਜਿਹੜਾ ਵਾਰਡ ਹੈਗਾ ਆ ਨਾ, ਸਭ ਤੋਂ ਵਧੀਆ ਸਾਫ਼ ਸੁਥਰਾ, ਸੁੰਦਰ ਅਤੇ ਨਸ਼ਾ ਮੁਕਤ ਜਿਹੜਾ ਹੈਗਾ ਆ ਮੇਰਾ ਵਾਰਡ ਕਹਾਵੇ। ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਕੁਰੀਤੀਆਂ ਫੈਲੀਆਂ ਆ, ਕਈ ਐਸੀਆਂ ਕੁਰੀਤੀਆਂ ਹੈਗੀਆਂ ਆ ਜਿਹਦੇ ਵਿੱਚ ਅਸੀਂ ਆਪਣੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਅੱਛੇ ਸੂਝਵਾਨ ਸਾਥੀਆਂ ਨੂੰ ਨਾਲ ਲੈ ਕੇ ਇਹਨਾਂ ਨੂੰ ਅਸੀਂ ਦੂਰ ਕਰ ਸਕਦੇ ਹਾਂ। ਕਿਉਂਕਿ ਗੱਲ ਹੈ ਇੱਕ ਸਾਨੂੰ ਥੋੜ੍ਹਾ ਜਿਹਾ ਉਪਰਾਲਾ ਕਰਨ ਦੀ, ਉਪਰਾਲੇ ਦੇ ਨਾਲ ਹਰ ਇੱਕ ਉਹ ਕੰਮ ਅਸੀਂ ਕਰ ਸਕਦੇ ਹਾਂ ਜਿਹੜਾ ਇੱਕ ਸੋਚਣ ਲਈ ਦੇ ਨਾਮ ਮੁਮਕਿਨ ਲੱਗਦਾ ਹੈ, ਪਰ ਕਰਨ ਲਈ ਅਗਰ ਅਸੀਂ ਹੰਬਲਾ ਮਾਰੀਏ ਤਾਂ ਅਸੀਂ ਆਪਣੇ ਉਸ ਚੀਜ਼ ਨੂੰ ਬੁਲੰਦੀਆਂ ਤੱਕ ਪਹੁੰਚਾ ਸਕਦੇ ਹਾਂ, ਅਤੇ ਉਸ ਚੀਜ਼ ਦਾ ਜਿਹੜਾ ਹੈਗਾ ਆ ਅਸੀਂ
मतलब सही होने के उसमें लिया सकते हैं। तो अगर सफाई के विषय विषय गल करिए कुछ क थोड़ा जहा सू मुश्किलों का सामना करना पै रहा है। मैं चाहनी हाँ कि चलो मेरे वार्ड वासी मेरे साथी सहयोगी जोड़ा है थोड़ा सहयोग देन तो असी बहुत वधिया अपने शहर में साफ सुथरा अपना सकते हैं। तो मैं एक आखिर दे विच कहना चाहनी हाँ कि एक हुशियारपुर होने के नाते जिहड़ा कि मैं समझदी हाँ कि मैं माँ बड़े बहुत बड़े माण की गल है। मैं अपने साथियों भैन भरावान मेरे अपने बजुर्गों सब नूं यह कहना चाहनी हाँ कि सब एक हो के अपने आप को हुशियारपुर वासी कहाउण दे लई हुशियार बन के असी अगर एक प्रण करिए कि असी अपने शहर में बहुत ही सुंदर सुचज्जा नशा मुक्त और हर कृतियों तो दूर करने लिए एक अच्छा साफ सुथरा समाज बनाना है तो एक वधिया एक सोच लैके एक वधिया सुनेहा सुनेहा लैके एक यूनिटी के रूप के अजिहा काम करिए कि साडा जिहड़ा हैगा आ एरिए साडे समाज का एक वधिया नाम जिहड़ा है सारे पासे जाए। इन्हां शब्दों के नाल ही बहुत बहुत धन्यवाद। थैंक यू। हाँ जी, मैं वरिंदर प्रहार, सारिआं नूं सति श्री अकाल, नमस्कार। ते होम फॉर होमलैस प्रोजैक्ट असी इत्थे चला रहे हैं गरीबां दे बेघरियां दे घर बनाउण दा हुशियारपुर शहर दे विच पिंड अजोवाल च। ते असी चाहुंदे हां कि हुशियारपुर शहर जां आस पास दे जिहड़े इलाके हन इन्हां नूं 21वीं सदी तक पहुँचाया जावे, इन्हां नूं ਤਾਂ ਕਿ ਇੱਥੇ ਲੋਕ ਸੁੱਖ ਅਤੇ ਸ਼ਾਂਤੀ ਨਾਲ ਆਨੰਦ ਮਾਣ ਸਕਣ। ਹੁਸ਼ਿਆਰਪੁਰ ਦੇ ਲੋਕ ਬਹੁਤ ਵਧੀਆ ਹਨ, ਇੰਟੈਲੀਜੈਂਟ ਹਨ, ਸਾਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਹਨ ਆਪਣੀ ਇੰਟੈਲੀਜੈਂਸ ਲਈ ਅਤੇ ਆਪਣੀ ਸ਼ਰਾਫਤ ਲਈ। ਹੁਸ਼ਿਆਰਪੁਰ ਦੇ ਲੋਕ ਦੁਨੀਆ ਦੇ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀਆਂ ਪੋਜੀਸ਼ਨਾਂ 'ਤੇ ਬੈਠੇ ਆ, ਵੱਡੇ ਵੱਡੇ ਮੰਤਰੀ ਵੀ ਬਣੇ ਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਸਰਕਾਰਾਂ ਦੇ ਵਿੱਚ ਵੀ ਉੱਚੇ ਅਹੁਦਿਆਂ 'ਤੇ ਹਨ ਅਤੇ ਵੱਡੀਆਂ ਵੱਡੀਆਂ MNC ਕੰਪਨੀਜ਼ ਦੇ CEOs ਵੀ ਹਨ, ਅਨੇਕਾਂ ਹੁਸ਼ਿਆਰਪੁਰ ਦੇ IAS ਅਫਸਰ ਇੰਡੀਆ ਦੇ ਵਿੱਚ ਹਨ, ਜੱਜ ਹਨ। ਅਤੇ ਸਾਨੂੰ ਸਾਰਿਆਂ ਨੂੰ ਉਹਨਾਂ 'ਤੇ ਬਹੁਤ ਮਾਣ ਹੈ ਅਤੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਕਿ ਤੁਸੀਂ ਆਪਣੇ ਜੋ ਪਿੱਛੇ ਹੁਸ਼ਿਆਰਪੁਰ ਦੇ ਰਹਿ ਗਏ ਆ ਜਿਨ੍ਹਾਂ ਦੀ ਹਾਲਤ ਮੰਦੀ ਹੈ, ਜਿਹੜੇ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਆ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੀ ਸਹਾਇਤਾ ਕਰੀਏ ਤਾਂ ਕਿ ਉਹ ਵੀ ਅੱਜ ਦੇ ਆਧੁਨਿਕ ਸਮੇਂ ਦਾ ਆਨੰਦ ਮਾਣ ਸਕਣ। ਮੈਂ ਇਹ ਕਾਮਨਾ ਕਰਦਾ ਕਿ ਮੇਰੇ ਹੁਸ਼ਿਆਰਪੁਰ ਵਾਸੀ ਸਦਾ ਸੁੱਖ ਸ਼ਾਂਤੀ ਦਾ ਜੀਵਨ ਬਤੀਤ ਕਰਨ, ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ ਅਤੇ ਉਹਨਾਂ ਦੇ ਕੰਮਕਾਰ, ਵਪਾਰ, ਪਰਿਵਾਰ ਸਦਾ ਖੁਸ਼ ਰਹਿਣ ਅਤੇ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਜੀਤ ਸਿੰਘ ਢਿੱਲੋਂ ਹੁਸ਼ਿਆਰਪੁਰ ਤੋਂ, ਬੋਰਨ ਐਂਡ ਬਰੋਟ ਅਪ ਇੱਥੇ ਦਾ ਹੀ ਹਾਂ ਜੀ, ਐਂਡ ਵੀ ਆਰ ਹੇਅਰ ਸਿੰਸ ਜਨਰੇਸ਼ਨਸ, 6ਵੀਂ 7ਵੀਂ ਜਨਰੇਸ਼ਨ ਹੋ ਗਈ ਜੀ ਸਾਨੂੰ ਇੱਥੇ ਹੁਸ਼ਿਆਰਪੁਰ ਰਹਿੰਦਿਆਂ ਨੂੰ। ਜਨਗਾਥਾ ਟਾਈਮਸ ਦਾ ਬੜਾ ਵਧੀਆ ਇਨੀਸ਼ੀਏਟਿਵ ਆ ਕਿ ਸਾਡੇ ਸ਼ਹਿਰ ਬਾਰੇ ਲੋਕਾਂ ਤੋਂ ਓਵਰਆਲ ਹੁਸ਼ਿਆਰਪੁਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਆ ਅਤੇ ਲੋਕਾਂ ਤੱਕ, ਸਾਰਿਆਂ ਵਿਊਅਰਸ ਤੱਕ ਪਹੁੰਚਾਉਂਦੇ ਨੇ। ਸੋ ਬੜਾ ਵਧੀਆ ਪੀਸਫੁੱਲ ਸ਼ਹਿਰ ਆ ਸਾਡਾ, ਫੁੱਟ ਹਿਲਸ 'ਚ ਲੋਕੇਟਿਡ ਹਾਂ ਅਸੀਂ। ਐਂਡ ਓਵਰਆਲ ਜੇ ਮੈਂ ਗੱਲ ਕਰਾਂ ਤਾਂ ਲਿਟਰੇਸੀ ਰੇਟ ਹੁਸ਼ਿਆਰਪੁਰ ਦਾ ਮੇਰੇ ਖਿਆਲ ਪੰਜਾਬ ਸਭ ਤੋਂ ਵੱਧ ਹੈ, ਜਿਹਦੇ ਕਰਕੇ ਸਾਡੇ ਸ਼ਹਿਰ ਦਾ ਨਾਮ ਹੁਸ਼ਿਆਰਪੁਰ ਪਿਆ ਸੀ। ਸੋ ਬੜੀਆਂ ਨਵੇਕਲੀਆਂ ਇੱਥੇ ਦੀਆਂ ਚੀਜ਼ਾਂ ਨੇ। ਹੁਸ਼ਿਆਰਪੁਰ ਮਸ਼ਹੂਰ ਆ ਜੀ, ਸਾਡਾ ਇੱਕ ਵੁੱਡ ਕਰਾਫਟ ਦੀ ਮਾਰਕੀਟ ਆ, ਡੱਬੀ ਬਾਜ਼ਾਰ ਕਹਿੰਦੇ ਉਹਨੂੰ। ਸੋ ਉੱਥੇ ਲੋਕ ਸਪੈਸ਼ਲੀ ਆਉਂਦੇ ਨੇ ਕਾਫੀ ਦੂਰ ਤੋਂ, ਈਵਨ ਫੋਰਨ ਕੰਟਰੀਜ਼ ਵੀ ਜਾਂਦਾ ਉੱਥੋਂ ਬਣ ਕੇ ਸਮਾਨ। ਪਹਿਲਾਂ ਜਦੋਂ ਅਲਾਊਡ ਹੁੰਦਾ ਸੀ ਉਦੋਂ ਹਾਥੀ ਦੰਦ ਦਾ ਕੰਮ ਹੁੰਦਾ ਸੀ ਉੱਥੇ। ਐਂਡ ਉਸ ਤੋਂ ਬਾਅਦ ਸਾਡੇ ਕੋਲ ਵੀ ਆਰ ਲੋਕੇਟਡ ਇਨ ਦਾ ਲੈਬ ਆਫ ਨੇਚਰ, ਇੱਥੇ ਸਾਡੇ ਕੋਲ ਬਹੁਤ ਸੋਹਣੇ ਜੰਗਲਸ ਨੇ ਆਲੇ ਦੁਆਲੇ ਪੈਰੀਫਰੀ 'ਤੇ,
ਆਫ ਰੋਡ ਟਰੈਕਸ ਨੇ ਅਤੇ ਲੋਕ ਜਾਂਦੇ ਨੇ ਆਫ ਰੋਡਿੰਗ ਕਰਨ ਲਈ, ਬਹੁਤ ਲੋਕ ਆਉਂਦੇ ਨੇ ਦੂਸਰੇ ਵੱਡੇ ਸ਼ਹਿਰਾਂ ਤੋਂ, ਈਵਨ ਜਲੰਧਰ ਤੋਂ, ਚੰਡੀਗੜ੍ਹ ਤੋਂ ਈਵੈਂਟਸ ਕਰਦੇ ਨੇ ਔਰਗਨਾਈਜ਼। ਸਾਡਾ ਸ਼ਹਿਰ ਅੰਬਾਂ ਵਾਸਤੇ ਵੀ ਬੜਾ ਮਸ਼ਹੂਰ ਆ ਜੀ, ਇਹਨੂੰ ਅੰਬਾਂ ਦਾ ਸ਼ਹਿਰ ਵੀ ਕਿਹਾ ਜਾਂਦਾ। ਬੜੇ ਪੁਰਾਣੇ ਅਤੇ ਬਹੁਤ ਆਈ ਥਿੰਕ ਵਰਾਇਟੀਜ਼ ਦੇ ਅੰਬ ਨੇ ਇੱਥੇ, 100-100, 200-200 ਸਾਲ ਪੁਰਾਣੇ ਦਰਖਤ ਨੇ ਜੀ ਅੰਬਾਂ ਦੇ। ਸੋ ਉਹ ਵੀ ਇੱਕ ਪਾਪੂਲੈਰਿਟੀ ਆ ਹੁਸ਼ਿਆਰਪੁਰ ਦੀ, ਸਪੈਸ਼ਲਾਈਜੇਸ਼ਨ ਆ ਕਹਿ ਲਈਏ ਆਪਾਂ। ਦੂਸਰੀ ਮੈਂ ਗੱਲ ਕਹਿਣੀ ਚਾਹੂੰਗਾ ਕਿ ਸਾਡਾ ਜਿਹੜਾ ਇੱਥੇ ਦਾ ਵੈਦਰ ਆ, ਓਵਰਆਲ ਕਲਾਈਮੇਟਿਕ ਕੰਡੀਸ਼ਨਸ ਨੇ, ਇਹ ਬਾਕੀ ਜਿਹੜੇ ਸ਼ਹਿਰ ਨੇ ਉਹਨਾਂ ਤੋਂ ਚੰਗੀਆਂ ਨੇ ਕੰਪੈਰੇਟਿਵਲੀ। ਅਸੀਂ ਜਲੰਧਰ ਤੋਂ ਵੀ 2-3 ਡਿਗਰੀ ਸਾਡਾ ਟੈਂਪਰੇਚਰ ਜਿਹੜਾ ਘੱਟ ਰਹਿੰਦਾ ਹਮੇਸ਼ਾ, ਕਿਉਂਕਿ ਅਸੀਂ ਇੱਕ ਤਾਂ ਸੀ ਲੈਵਲ ਤੋਂ ਉੱਪਰ ਹਾਂ ਐਂਡ ਸੈਕਿੰਡਲੀ ਫੁੱਟਹਿਲਸ 'ਤੇ ਲੋਕੇਟਡ ਹਾਂ। ਅਤੇ ਇਹਦੀ ਸਾਨੂੰ ਇੱਕ ਡਿਸਐਡਵਾਂਟੇਜ ਵੀ ਆ, ਕਿਉਂਕਿ ਜਿੱਦਾਂ ਸਾਡਾ ਸੀ ਲੈਵਲ ਤੋਂ ਹਾਈਟ ਵੱਧਦੀ ਆ, ਸਾਡੇ ਵਾਟਰ ਟੇਬਲ ਜਿਹੜਾ ਉਹ ਥੱਲੇ ਚਲਾ ਜਾਂਦਾ। ਐਂਡ ਪਿਛਲੇ ਕੁਛ ਸਾਲਾਂ ਦੇ ਵਿੱਚ ਆਪਣਾ ਕੋਈ ਅਰਾਊਂਡ 30-40 ਫੁੱਟ ਜਿਹੜਾ ਵਾਟਰ ਟੇਬਲ ਜਿਹੜਾ ਡਿਪਲੀਟ ਹੋ ਗਿਆ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਇਹੀ ਕਿ ਆਪਾਂ ਜਿਹੜਾ ਪਾਣੀ ਆ ਉਹ ਬੜਾ ਕੇਅਰਫੁਲੀ ਯੂਜ਼ ਕਰੀਏ, ਜਿੰਨਾ ਮਿਨੀਮਲ ਯੂਜ਼ ਹੋ ਸਕਦਾ ਜਾਂ ਜਿੰਨਾ ਇਫੈਕਟਿਵਲੀ ਆਪਾਂ ਨੂੰ ਚਾਹੀਦਾ ਹੁੰਦਾ ਆਪਾਂ ਉਨਾ ਹੀ ਬਚਾਈਏ, ਨਹੀਂ ਤਾਂ ਆਉਣ ਵਾਲੇ ਮੇ ਬੀ 20-25 ਸਾਲ 'ਚ ਆਪਣਾ ਪਾਣੀ ਹੋਰ ਥੱਲੇ ਚਲਾ ਜਾਊਗਾ ਐਂਡ ਆਪਾਂ ਨੂੰ ਇਹ ਸਾਰਿਆਂ ਨੂੰ ਪ੍ਰੋਬਲਮ ਫੇਸ ਕਰਨੀ ਪਊਗੀ, ਈਵਨ ਫੋਰ ਦਾ ਡਰਿੰਕਿੰਗ ਵਾਟਰ ਆਲਸੋ। ਸੋ ਇਸ ਤੋਂ ਬਾਅਦ ਮੈਂ ਆਪਣੇ ਬਾਰੇ ਥੋੜ੍ਹਾ ਦੱਸ ਦਿੰਦਾ ਜੀ, ਆਇਰਨ ਕਸਟਮਾਈਜੇਸ਼ਨ ਵਰਕਸ਼ਾਪ ਇਨ ਹੁਸ਼ਿਆਰਪੁਰ ਇਨ ਦਾ ਨੇਮ ਆਫ PV7 ਮੋਡੀਫਾਇਰਸ। ਅਤੇ ਸਾਡੇ ਕੋਲ ਬੜੀ ਦੂਰ ਦੂਰ ਤੋਂ ਕਲਾਇੰਟੇਜ ਆ ਸਾਡੀ। ਸੋ ਅਸੀਂ ਬਹੁਤੇ ਪਾਪੂਲਰ ਨਹੀਂ ਹੈਗੇ ਹੁਸ਼ਿਆਰਪੁਰ 'ਚ, ਅਤੇ ਬੇਸਿਕਲੀ ਔਨਲਾਈਨ ਸਾਡਾ ਬਿਜ਼ਨਸ ਸਟਾਰਟ ਹੋਇਆ ਸੀ। ਵੀ ਸਟਾਰਟਡ ਅਪ, ਅਸੀਂ ਆਪਣੀ ਪੋਸਟ ਵਗੈਰਾ ਔਨਲਾਈਨ ਕਰਨੀਆਂ ਸ਼ੁਰੂ ਕੀਤੀਆਂ ਸੀ। ਸੋ ਵੀ ਹੈਵ ਮੋਸਟ ਆਫ ਦਾ ਕਸਟਮਰਸ ਫਰੋਮ ਅਦਰ ਸਟੇਟਸ, ਜੰਮੂ ਐਂਡ ਕਸ਼ਮੀਰ ਹੋ ਗਿਆ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ। ਸੋ ਹੌਲੀ ਹੌਲੀ ਲੋਕਾਂ ਨੂੰ ਸਾਡਾ ਪਤਾ ਲੱਗਣ ਲੱਗ ਗਿਆ ਜੀ, ਤਾਂ ਇੱਥੋਂ ਵੀ ਸਾਡਾ ਹੁਣ ਸਿਸਟਮ ਜਿਹੜਾ ਆ ਉਹ ਪ੍ਰੋਪਰ ਹੋਣ ਲੱਗ ਗਿਆ। ਸੋ ਥੋੜ੍ਹਾ ਜਿਹਾ ਮੈਂ ਤੁਹਾਨੂੰ ਜਿਹੜੇ ਸਾਡੇ ਪ੍ਰੋਜੈਕਟਸ ਚੱਲ ਰਹੇ ਨੇ ਉਹਨਾਂ ਬਾਰੇ ਵੀ ਦੱਸ ਦਿੰਦਾ ਜੀ, ਇਹ ਤੁਹਾਨੂੰ ਹੁਣ ਨੈਕਸਟ ਵੀਡੀਓ ਦੇ ਸੈਕਸ਼ਨ 'ਚ ਦਿਖਾ ਦਿੰਦੇ ਜੀ ਆਪਾਂ। ਸੋ ਦਿਸ ਇਜ਼ ਅ 1951 ਮਾਡਲ ਆਸਟਿਨ ਆਫ ਇੰਗਲੈਂਡ ਐਂਡ ਵਿਲ ਨਾਓ ਬੀ ਰਿਸਟੋਰਿੰਗ ਦਿਸ ਕਾਰ। ਸੋ ਇਹ ਬੜੀ ਪੁਰਾਣੀ ਕਾਰ ਆ ਜੀ, ਅੰਗਰੇਜ਼ਾਂ ਦੇ ਟਾਈਮ ਦੀ, ਅੰਗਰੇਜ਼ਾਂ ਦੀ ਵੀ ਕਾਰ ਹੋਊਗੀ ਪ੍ਰੋਬਲੀ, ਇੱਥੇ ਜਾਣ ਲੱਗੇ ਸ਼ਾਇਦ ਛੱਡ ਗਏ ਹੋਣਗੇ। ਸੋ ਇਹਨੂੰ ਹੁਣ ਕੰਪਲੀਟ ਮੇਕ ਓਵਰ ਕੀਤਾ ਜਾਊਗਾ ਇਹਦਾ। ਐਂਡ ਦ ਬੈਸਟ ਪਾਰਟ ਅਬਾਊਟ ਦਿਸ ਕਾਰ ਇਜ਼ ਕਿ ਇਹ ਕੰਪਲੀਟ ਆ, ਇਹਦੇ 'ਚ ਕੁਛ ਮਿਸਿੰਗ ਨਹੀਂ ਆ। ਸੋ ਪਾਰਟ ਸੋਰਸ ਕਰਨਾ ਕੋਈ ਬਹੁਤਾ ਲੰਬਾ ਚੌੜਾ ਇਸ਼ੂ ਨਹੀਂ ਹੋਊਗਾ। ਨੈਕਸਟ ਵੁੱਡ ਬੀ ਅ ਮਾਰੂਤੀ ਜਿਪਸੀ, ਇਹ ਹਿਮਾਚਲ ਤੋਂ ਆਈ ਹੋਈ ਆ ਐਂਡ ਇਹਨੂੰ ਅਸੀਂ ਕੰਪਲੀਟ ਰਿਸਟੋਰ ਕਰ ਰਹੇ ਹਾਂ ਐਂਡ ਪ੍ਰੋਬਲੀ ਇਟ ਵਿਲ ਬੀ ਰੈਡੀ ਇਨ ਅਨਦਰ 1 ਵੀਕਸ ਟਾਈਮ। ਸੋ ਦਿਸ ਇਜ਼ ਅ ਥਾਰ, ਜਲੰਧਰ ਤੋਂ ਆਈ ਹੋਈ ਆ ਇਹ, ਇਹਨੂੰ ਅਸੀਂ ਥੋੜ੍ਹੀ ਕਸਟਮ ਜੋਬਸ ਕੀਤੀਆਂ ਨੇ। ਇਹਦੇ 'ਤੇ ਫਰੰਟ ਵਿੰਚ ਲੱਗਿਆ ਹੋਇਆ, ਆਫ ਰੋਡ ਬੰਪਰ ਲੱਗਿਆ ਹੋਇਆ ਅਤੇ ਥੋੜ੍ਹਾ ਜਿਹਾ ਪਿਛਲਾ ਕੰਮ ਸੀਗਾ, ਟੇਲ ਗੇਟ ਇਹਦਾ ਸਪੇਅਰ ਵੀਲ ਮਾਊਂਟ ਲੱਗਿਆ ਸੀ। ਐਂਡ ਨਾਉ ਕਮਿੰਗ ਟੂ ਦਿਸ ਟਰੈਕਟਰ, ਇਹ ਹੈਗਾ ਜੀ ਫੋਰਡ 3610। ਸੋ ਇਹ ਟਰੈਕਟਰ ਅਸੀਂ ਬਹੁਤ ਡਿਟੇਲ 'ਚ ਰਿਸਟੋਰ ਕੀਤਾ ਐਂਡ ਪ੍ਰੋਬਲੀ ਵਨ ਆਫ ਦਾ ਮੋਸਟ ਡਿਟੇਲਡ ਇਨ ਦਾ ਕੰਟਰੀ ਹੋਊਗਾ ਜੀ ਇਹਦੀ ਰੈਸਟੋਰੇਸ਼ਨ। ਸੋ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਕਰੀ ਥੋੜ੍ਹਾ ਇਹਨੂੰ ਡਿਟੇਲਸ ਤੁਸੀਂ ਦਿਖਾ ਵੀ ਦਿਓ, ਵਿਜੁਅਲਾਈਜ਼ ਕਰ ਦਿਓ ਇਹਨੂੰ। ਗਏ ਜੀ, ਸੋ ਦਿਸ ਇਜ਼ 4-3600, ਇਹਨੂੰ ਅਸੀਂ ਪ੍ਰਿਪੇਅਰ ਕੀਤਾ, ਪਹਿਲਾਂ ਸੈਂਡ ਬਲਾਸਟ ਕੀਤਾ ਇਹਨੂੰ। ਸੋ ਸਾਰਾ ਪੇਂਟ ਜਿਹੜਾ ਸੈਂਡ ਬਲਾਸਟਿੰਗ ਨਾਲ ਰਿਮੂਵ ਕਰਕੇ ਇਹਦਾ ਹੁਣ ਅਸੀਂ ਪ੍ਰਾਈਮ ਕਰਕੇ ਇਹਨੂੰ ਐਂਡ ਦੈਨ ਦਿਸ ਇਜ਼ ਦਾ ਬੇਸ ਕੋਟ ਜਿਹੜਾ ਅਪਲਾਈ ਕੀਤਾ ਹੋਇਆ, ਹੁਣ ਇਹਦੇ ਫਲੋਸ ਚੈੱਕ ਕਰਕੇ ਅਸੀਂ ਇਹਨੂੰ ਫਾਈਨਲ ਜਿਹੜਾ ਲਾਸਟ ਕੋਟ ਜਿਹੜਾ ਪੇਂਟ ਦਾ ਦੇ ਦਿਆਂਗੇ ਜੀ। ਸੋ ਪੇਂਟ ਦਾ ਤੁਸੀਂ ਚੈੱਕ ਕਰ ਸਕਦੇ ਸਾਡਾ ਕੰਮ ਕਰਨ ਦਾ ਤਰੀਕਾ। ਸੋ ਮੇਰੀ ਵੈਲ ਵਿਸ਼ਿਜ਼ ਨੇ ਜੀ ਸਾਡੇ ਹੁਸ਼ਿਆਰਪੁਰ ਦੇ ਰੈਜੀਡੈਂਟਸ ਲਈ ਕਿ ਸਾਰੇ ਜਿਹੜੇ ਇੱਥੇ ਹੱਸਦੇ ਵੱਸਦੇ ਰਹਿਣ ਜੀ, ਚੜ੍ਹਦੀ ਕਲਾ 'ਚ ਰਹਿਣ, ਕੋਵਿਡ ਦੇ ਟਾਈਮਸ ਨੇ ਅਤੇ ਆਈ ਥਿੰਕ ਸਾਰਿਆਂ ਨੂੰ ਵੈਕਸੀਨੇਸ਼ਨ ਕਰਾ ਲੈਣੀ ਚਾਹੀਦੀ ਆ, ਗਵਰਨਮੈਂਟ ਇਹਨੂੰ ਪ੍ਰਮੋਟ ਕਰ ਰਹੀ ਆ। ਸੋ ਸਾਨੂੰ ਅਵੇਸਲੇ ਨਹੀਂ ਰਹਿਣਾ ਚਾਹੀਦਾ ਇਸ ਚੀਜ਼ ਤੋਂ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮੱਚ।